ਸੋ ਕਹੋ ਟਲ ਗੁਰ ਸੇਵੀਐ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵਸਿ ਫਤਖ ਸੰਮਦੀ ਨੂਰੇ ਅਰਸਹੁ ਕੁਰਸਹੁ ਝਟੀਐ ਤੋ ਦੋ ਡਠੇ ਸੱਚ ਪਾਤੇ ਸਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣਾ ਸੱਚ ਪਾਤੇ ਸਾਹ ਸਿਰ ਸਾਹ ਦਾਇ ਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹ ਸੱਜਣ ਸੱਚਾ ਪਾਤੇਸਾਹ ਸਿਰ ਸਾਹ ਦਾ ਐਸਾਹ ਜਿਸ ਪਾਸ ਬਹਿਠਿਆਂ ਸੋਹੀਏ ਸਬਨਾ ਦਾ ਵੇਸਾਹ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਹੱਲਾ ਤੀਜਾ ਸਿੱਖ ਚੌ ਚੱਕਿਆ ਚੌ ਵਾਇਆ ਏਹੋ ਮਾਨਾ ਇਕਤ ਕਰਿਆਣ ਇਹੜ ਤੇੜ ਛੱਡ ਤੂੰ ਗੁਰ ਕਾ ਸਬਦ ਪਾਣਾ ਸਿਖਾ ਚਉ ਚੱਕਿਆ ਚਉ ਆਇਆ ਇਹੋ ਮਨ ਇਕ ਤਕਰਿਆਣ ਇਹੜ ਤਿਹੜ ਛੱਡ ਤੂੰ ਗੁਰ ਕਾ ਸਬਦਿ ਪਛਾਣ। ਸਤ ਗੁਰ ਅਗੱਟ ਹ ਪਾਉ। ਸਬਕੇ ਝਾਣੈ ਜਾਣ। ਸਾ ਮਨ ਸਾ ਜਲਾਏ ਤੂੰ ਹੋਏ ਰਹੋ ਮਹਿਮਾਨ ਸਤ ਗੁਰ ਕੈ ਪਾਣ ਪੀ ਚਲ ਹੈ ਤਾ ਦਰਗਹ ਪਾਵਹਿ ਮਾਨ ਨਾਨਕ ਜੇ ਨਾਮ ਨਚਿਤਨੇ ਤੈਨ ਤਿਗ ਪੈ ਨਾਣਾ ਤੇਗ ਖਾਣ ਮਹੱਲਾ ਤੀਜਾ ਹਰ ਗੋਣਾ ਟੋਟ ਨਾ ਆਵੈ ਕਹਿਣ ਨਾ ਜਾਏ ਨਾਨਕ ਗੁਰਮੁਖ ਹਰ ਗੁਣ ਰਵਾਹੇ ਗੁਣਮਹ ਰਹਾ ਸਮਾਈ ਪਾਉੜੇ ਹਰ ਚੋਲੇ ਦੇ ਸਵਾਰੇ ਕੱਢ ਪੈਦੇ ਭਗਤਕਾਰ ਹਰ ਪਾਟ ਲੱਗਾ ਆਧੇ ਕਾਈ ਬਾਹੋ ਬਾਹੋ ਬੇਦ ਭਾਂਤਕਾਰ ਕੋਈ ਬੁਝਾ ਬੁਝਣ ਹਾਰਾ ਅੰਤਰ ਬੇਬੇਕ ਕਾਰ ਜਾ ਇਹੋ ਬੇਬੇਕ ਜਿਸ ਬੁਝਾਏ ਆਪ ਹਾਰ ਜਾਨ ਨਾਨਕ ਕਹ ਵਿਚਾਰਾ ਮੁਖ ਹਾਰ ਸਤ ਹਾਰ ਸੋ 부ਜਾਏ ਹੋ ਬੇਬੇਕ ਜੇਸ ਬੁਜਾਏ ਆਪ ਹਾਰ ਨਾਨਕ ਕਹੈ ਵਿਚਾਰ ਗੁਰਮੁਖ ਹਰਿ ਸਤ ਹਰਿ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਹਿ ਸਲੋਕ ਮਹੱਲਾ ਤੀਜਾ ਸੇਖਾ ਚਉ ਚੱਕਿਆ ਚਉ ਆਇਆ ਏਹ ਮਨ ਇਕਤ ਕਰ ਆਣ ਇਹ ਹੜ ਤੇ ਹੜ ਛੱਡ ਤੂ ਗੁਰ ਕਾ ਸਬਦ ਪ੍ਰਸ਼ਾਨ ਰਾਗ ਸੋਰਠਿ ਦੀਵਾਰ ਦੀ 11 ਬੀ ਪੌੜੀ ਸਲੋਕਾਂ ਨਾਲ